ਹਾਂਜੀ ਮੰਮੀ ਜੀ ਵੇ ਕੀ ਗੱਲ ਨੇ ਖੱਤਿਆ ਮਾਂ ਦਾ ਫੋਨ ਨਹੀਂ ਚੁੱਕਦਾ ਆਇਆ ਨਾ ਆਪਣੀ ਵਹੁਟੀ ਦੇ ਨਾਲ ਬਾਹਰ ਸ਼ਾਪਿੰਗ ਕਰਨ ਕੀ ਗੱਲ ਮੈਂ ਉਹਨਾਂ ਵਿਆਹ ਕਰਾਇਆ ਤੇ ਮੈਂ ਉਹਦੇ ਅੱਖ ਨਹੀਂ ਲੱਗਣਾ ਅਸੀਂ ਘਰ ਦਾ ਸਮਾਨ ਸੋ ਨਹੀਂ ਲੈਣਾ ਹੁੰਦਾ ਮਾਂ ਦੇ ਅੱਖ ਨਾ ਲੱਗੀ ਜਨਾਨੀ ਥਲੇ ਲੱਗਾ ਰਹੀ ਹੈ ਗੁੱਸਾ ਕਰ ਤੂੰ ਕਰਦੇ ਜੀ ਮੰਮੀ ਜੀ ਮੈਂ ਸੀਕੇ ਲਿਕੁਇਡੇਸ਼ਨ ਵਾਲੇ ਕੋ ਆਇਆ ਆ ਇਹਨਾਂ ਦੇ ਪੂਰੇ ਸਟੋਰ ਦੇ ਉੱਤੇ 60 ਤੋਂ 70% ਡਿਸਕਾਊਂਟ ਲੱਗਾ ਹੋਇਆ ਆ ਤੇ ਬਲੈਂਕਟ ਇਹਨਾਂ ਕੋ 100 ਦੇ 10 ਪੀਸ ਤੇ ਬਾਰਬੀਕਿਊ ਦਾ ਤੇ ਏਸੀ ਦਾ ਕਵਰ ਸਿਰਫ $10 ਦਾ ਤੇ ਪਿੱਲੋ 2 ਉਹ ਵੀ ਸਿਰਫ $20 ਦੇ ਤੇ ਸੌਕਸ ਇਹਨਾਂ ਕੋ ਹੈਗੇ ਆ 10 ਦੇ 6 ਪੀਸ ਤੁਹਾਡੇ ਲਈ ਮੈਂ ਕੰਬਲ ਲੈ ਕੇ ਆਉਣਾ ਆ ਤੇ ਨੇਲ ਪਾਸ਼ ਹੈਗੇ ਆ 10 ਦੀਆਂ 4 ਤੇ ਲਿਪਸਟਿਕ ਹੈਗੇ ਆ 10 ਦੀਆਂ 4 ਇਹ ਮੈਂ ਆਪਣੀ ਵੋਟੀ ਲਈ ਲੈ ਕੇ ਜਾਊਂਗਾ ਨਹੀਂ ਮਾਂ ਨੂੰ ਕੰਬਲ ਲੈ ਕੇ ਦੇਣਾ ਤੇ ਵੋਟੀ ਨੂੰ ਮੇਕਅਪ ਦਾ ਸਮਾਨ ਕਿ ਤੁਸੀਂ ਬੁੱਢੇ ਵੇਲੇ ਲਾਉਂਦੇ ਚੰਗੇ ਥੋੜੀ ਲੱਗਦੇ ਜੇ ਕੰਜਰ ਚੰਗੀ ਮੈਂ ਤੁਹਾਨੂੰ ਕਿੱਥੋਂ ਲੱਗਣਾ ਚੰਗੀ ਤੇ ਮੈਂ ਤੁਹਾਡੇ ਪਿਓ ਨੂੰ ਨਹੀਂ ਲੱਗੀ ਜਿਹਨੇ ਸਾਰੀ ਉਮਰ 10 ਰੁਪਿਆ ਦੀ ਸੁਰਖੀ ਬਿੰਦੀ ਲਿਆ ਕੇ ਨੇ ਮੈਨੂੰ ਦਿੱਤੀ ਤਾਂ ਕਰ ਤੋ ਕਰਦੇ ਜੀ ਲੈ ਆਉਂਗਾ ਤੁਹਾਡੇ ਲਈ ਵੀ ਨਹੀਂ ਤੂੰ ਮੈਨੂੰ ਗੱਲਾਂ ਕਰਦੀ ਐ ਮੇਰਾ ਜਿਗਰਾ ਵੇਖ ਤੈਨੂੰ ਮੇਕਅਪ ਤੋਂ ਬਗੈਰ ਹੀ ਪਸੰਦ ਕਰ ਲਿਆ ਏ ਲੈ ਹੁਣ ਡੈਡੀ ਵਿੱਚ ਕਿੱਥੋਂ ਆ ਗਿਆ ਮੈਂ ਉਦੋਂ ਹੀ ਬੜੀ ਸੋਹਣੀ ਐ ਤੇਰੇ ਨਾਲ ਵਿਆਹ ਕਰਾ ਕੇ ਸਗੋਂ ਮੇਰੇ ਨਾਲ ਧੋਖਾ ਹੋ ਗਿਆ ਏ ਮੈਂ ਸੋਚਦਾ ਮੇਰੇ ਨਾਲ ਧੋਖਾ ਹੋ ਗਿਆ ਏ ਤੂੰ ਹੀ ਲੜ ਲੋ ਪਹਿਲੇ